जी दोस्तों, मैं अंजम गिल और इस टाइम मौजूद हाँ लाहौर। तो अज तुहानू दो ऐसे बजुर्गों नाल मिलाउन जा रहे हैं जेडे के कुछ दिन पहले करतारपुर साहब मिले सन। तो सिक्का खान और मोहम्मद सदीक जेडे 74 साल बाद मिले सन पार्टीशन तो बाद। और जेडे सिक्का खान सन इंडिया तो पाकिस्तान आए ने और इस टाइम लाहौर ने अज दो महीने इतने रह के अज अपने दूसरे भरा मोहम्मद सदीक लै के इंडिया जा रहे हैं। उन्होंने वीज़ा 45 दिन वास्ते लगा। लाहौर सा बहुत अजीम शख्सियत बाबा नजमी जी, साढ़े बुजुर्ग फैसलाबाद तो बाबा सदीक सिक्का खान इंडिया तो नाल इशराक भाई बैठे ने। इधर साढ़े बड़े प्यारे वीर पंजाबी प्रचार के जरा पंजाबीयत का झंडा जिन्ना चुकया पाकिस्तान के अहमद रजा भट्टू साहब तो गेर साहब साढ़े बिहाइंड का कैमरा ब्लॉग बना। अज बाबा जी दो महीने वास्ते आए थे पाकिस्तान, तो वीज़ा का टाइम पूरा हो गया, वापस चले सी। कोशिश करके इन्हों का वीज़ा लिया, 45 दिन वास्ते ये जा रहे हैं इंडिया। हुण इहदे ते थोड़ी बहुत गलबात आ बाबा जी ने मैं करन दिया, लाइव भी पहलो तो बंद हो गया। बाबा जी इहदे ते थोड़ी जी आप गलबात करते हैं कि ये असल मतलब कि हुण ये भरा ने भी जिवें हुण मैं इन्हां दे पिंड भी गया, शायद तुसीं वीडियो वेखी होगी भी ये तो नहीं कढ़दे एक दूजे ते हुण घंटा वे ते हुण ये चले उधर ते जो फिर इन्हें इधर आना एक बार एक दो बारी तो चलो असीं भी कोशिश करांगे वीज़ा लै लांगे। दरमियान हुकूमतां दे की मसले वो अपनी जगह ते खलोते हुए ने और मेरा ख्याल है कि खलोते भी रहने क्योंकि एक सरकारी सतह ते हुकूमती सतह ते गल्लां ने। लेकिन असी कहने हैं कि जे इधर या उधर दियां हुकूमतां इहो जे बजुर्गां नूं जिन्हां दी उम्र 80 तो 75 के दरम्यान हो गई, इन्होंने वर्गे लोगों तो मासूम लोगों तो किसी की खतरा हो सकता है। लिहाजा मेरा ख्याल है कि अगर इन्होंने इन्नी क आजादी दी जाए कि जदों भी इधर इन्हों का जी करे या योजे दूजे लोगों का जिन्हें मिलाप हो जी करे तो जाके तो अपना शनाख्ती कार्ड या पुराना पासपोर्ट जरा वो विखान तो आखन के जाओ बाबा जी 15 महीने 2 महीने वास्ते तुम अगर उधरों कितने आना हो तो वह भी इस तरह आ जाए। तो मेरा ख्याल है कि योजे लोगों के दिन बाकी जो हयाती के दिन ने वह बहुत सोने लंघ जाएंगे और खुशी खुशी एक बड़ी है जड़िया ना उम्मीदियां सन वह खुशी च बदल गई ने। तो मेरा ख्याल है कि उन्होंने आइंदा भी आने वाले वेले का भी उन्होंने मौका मिलता रहेगा कि एक दूजे न मिलते रहन। मेरे गल ये असी तो नहीं कर सकते, फिर मैं वो गल कहूँगा कि मसाइल उत्ते ने उन्होंने कुछ अपने तरीकेकार ने सरकार के कुछ नजिठू हो सकती हैं साड़ी ये गल की किसी कारामंद ने नजिठना फिर उन्होंने अलग अलग असं दुआ करने अगर उन्होंने गुजारिश करने कि कुछ थोड़ा जहा कम ढिला कर दे रस्सी ढिली कर दे तो मेरा रस्सी कितों तीक करेगा ढिली उन्होंने लोगों मतलब कि थोड़ी जी रस्सी जी है ना सख्त की ढिला कर दे काम आसान हो जाए। इंसानियत हवाले सोचते हैं उन्होंने सोच होर होंगी जो दूसरे मामलात ने कुछ होर होंगे। लिहाजा जे असि या दूजे लोग ने आम आदमी ओ तसुरात ने इधर दे इधर दे दोनों पासे इको जे ख्यालात होंगे ने। इंसान जो है फिर बड़ा धरती का भी तलक है, जबान का भी तलक है, माजी का भी तलक है, बड़े सारे ऐसे रंग ने जिन्हों की वजह अगर मिल जाए तो एक अच्छा खूबसूरत मुख्तलिफ फूल कट्ठे करके गुलदस्ता बना दिता जाए तो ज्यादा सुन। क्या बात सुनी थी बाबा जी ए जिमें जिथों मैं गल मकई सी उत्थे फिर मैं कहना भी छोटी छोटी कोशिश की गल कर दे ये बजुर्ग ने इन्हों के वास्ते या इन्हों दूसरे अजीज ने ना भी आप गल नहीं करते भी सारे तुम खोल दवो भी इन्हों खोलनी चाहिए भी मैं वीज़ा अपलाई किया अपना मेरा नहीं लगा मैं नहीं आख्या मीडिया से आके मैनू कोई 2-3-4 मिलियन लोग जानते हैं चलो आप शुक्र है रब का मैं नहीं एक बार भी आख्या कि तुम मैंने वीज़ा नहीं दिता कोई गल नहीं अगली बार दे दो फिर कोशिश कर लें देखो। लेकिन इन्होंने वास्ते थोड़ी जी अभी जी सारी अभी गल कर चुके हैं दोबारा दोहराते हैं फिर गुजारिश है इहो जिहे लोकां वास्ते कुछ अपने दिलां च अपने जिहड़े कागजात ने
ਜਿਹੜੇ ਪੜ੍ਹਦੇ ਹੋ ਫਿਲ ਕਰਦੇ ਹੋ ਉਹਨਾਂ 'ਚ ਨਰਮੀਆਂ ਪੈਦਾ ਕਰਨਾ ਅਤੇ ਇਹਨਾਂ ਵਾਸਤੇ ਆਸਾਨੀਆਂ ਪੈਦਾ ਹੋ ਜਾਣਗੀਆਂ। ਲੇਕਿਨ ਜਿਹੜੇ ਇੱਕ ਦੂਜੇ ਨੂੰ ਮਿਲਾਉਂਦੇ ਨੇ ਜਾਂ ਜੋੜਦੇ ਨੇ ਉਹ ਵੱਡੇ ਲੋਕ ਹੁੰਦੇ ਨੇ। ਬੇਸ਼ੱਕ ਇਹ ਨਹੀਂ ਕੋਈ ਪੈਸੇ ਨਾਲ ਜਾਂ ਦੌਲਤ ਨਾਲ ਜਾਂ ਸਰਮਾਇਆ ਨਾਲ, ਦਿਲ ਵੱਡੇ ਹੁੰਦੇ ਨੇ ਜਿਹੜੇ ਇੱਕ ਦੂਜੇ ਨੂੰ ਇਕੱਠਾ ਕਰਦੇ ਨੇ। ਰੱਬ ਕਰੇ ਕਿ ਮੇਰੀ ਖਾਹਿਸ਼ ਹੈ ਕਿ ਤੁਹਾਡੇ 'ਚ ਬੱਚੇ ਜਿਹੜੇ ਇਸ ਮੈਦਾਨ 'ਚ ਨੇ ਉਹ ਜੇ ਕੰਮ ਕਰ ਰਹੇ ਨੇ ਉਹ ਕਰਦੇ ਰਹਿਣ ਤਾਂ ਕਿ ਲੋਕਾਂ ਲਈ ਆਸਾਨੀਆਂ ਪੈਦਾ ਹੋਣ। ਬਹੁਤ ਸ਼ੁਕਰੀਆ। ਅੱਛਾ ਜੀ ਬਜ਼ੁਰਗੋ, ਤੁਹਾਡਾ ਕਿਵੇਂ ਹੁਣ ਗਾਹ ਸਬੱਬ ਵੀ ਇੱਕ ਦੂਜੇ ਨੂੰ ਮਿਲਣ ਦਾ ਕੀ ਕਿਵੇਂ ਦਿਲ ਕਰਦਾ ਵੀ ਕਿਵੇਂ ਰਹਿਣਾ ਹੁਣ ਵੀ ਇਹ ਉੱਧਰ ਤੂੰ ਇੱਧਰ ਤੁਸੀਂ ਪਰੇਸ਼ਾਨੀਆਂ ਜ਼ਿਆਦਾ ਹੋ ਜਾਂਦੀਆਂ ਮੈਨੂੰ ਪਾਲਿਆ ਤੇ ਮੇਰਾ ਜੀ ਤਾਂ ਕਰਦਾ ਵੀ ਉਹਨਾਂ ਨੂੰ ਵੀ ਮਿਲਾਂ ਇਹਨਾਂ ਨੂੰ ਵੀ ਮਿਲਾਂ, ਇਹਨਾਂ ਵੀ ਨੀ ਮੈਂ ਛੱਡ ਸਕਦਾ। ਭਰਾ ਮੇਰਾ ਇਹ ਜੀਜਿਆ ਮੇਰੇ ਮੋਹ ਹੁਣ ਇੱਧਰ ਵੀ ਪੈ ਗਿਆ, ਉਹ ਬਾਹਲਾ ਕਰਜ਼ੇ ਹੈਗੇ ਸਿੱਖ, ਹੁਣ ਤੈਨੂੰ ਪਤਾ ਹੀ ਆ ਪਟਵਾਰੀ ਦੇ ਮੁੰਡੇ ਦਾ ਕੰਮ ਛੱਡੀ ਫਿਰਦਾ ਆ ਬੈਠਾ। ਇੰਨੀ ਦੇਰ ਪਾਲਿਆ ਉਹਨਾਂ ਨੇ ਅਤੇ ਉੱਧਰ ਹੁਣ ਭਰਾ ਵਾ ਅਤੇ ਹੁਣ ਮੈਂ ਕਹਿੰਦਾ ਵੀ ਦੋਵੇਂ ਤੁਸੀਂ ਅਥਰੂ ਆ ਗਏ। ਅੱਛਾ ਹੁਣ ਆਉਂ ਵੀ ਕਹਿਣਾ ਵੀ ਇਹਨੂੰ ਜ਼ਰੂਰ ਲੈ ਕੇ ਆਉਣਾ, ਇਹਨਾਂ ਨੂੰ ਕੀ ਜਾਣਦੇ ਆ ਉਹ ਸਿੱਖ, ਸਾਰੇ ਟੱਬਰ ਨੂੰ ਦੋ ਵਾਰੀ ਜੀੜੇ ਦਿੱਤੇ ਆ, ਨਾ ਚੁੰਨੀਆਂ ਤੋਂ ਨਾ ਉਂਗਲਾਂ 'ਚ ਪਾਉਣ ਨੂੰ ਨਾ ਕਾਠੀਆਂ ਤੋਂ ਲੋੜ ਹੈ, ਅਤੇ ਇਹਨਾਂ ਨਾਲ ਵੀ ਉਹਨਾਂ ਦਾ ਮੋਹ ਪੈ ਗਿਆ। ਉਹ ਅੱਜ ਸਾਡਾ ਵੀਜ਼ਾ ਲੱਗ ਜੇ ਉਹ ਅੱਜ ਅਸੀਂ ਮਿਸਟਰੀਆਂ ਬੁੜੀਆਂ ਸੀਗੀਆਂ, ਪਰੇਸ਼ਾਨੀ ਤਰੇ ਹਟ ਰਹੀ ਆ, ਹਕੂਮਤ ਸਾਨੂੰ ਯਾਦ 'ਚ ਦੇ ਦੇਵੇ ਬਸ ਖੁੱਲ੍ਹਾ ਮਿਲੀ ਗਈ ਜਦੋਂ ਮਰਜ਼ੀ ਆਈ ਗਈ। ਚਲੋ ਵੀਡੀਓ ਬਣਨ ਡਈ ਆ, ਕੁਛ ਉਮੀਦ ਤੇ ਹੈ ਵੀ ਇਹ ਕੁਛ ਸਖਾਲਾ ਕੰਮ ਹੋ ਜਾਊਗਾ, ਨਾ ਦੂਜਿਆਂ ਵਾਸਤੇ ਨਹੀਂ ਤੇ ਤੁਹਾਡੇ ਵਾਸਤੇ ਹੋ ਜਾਊਗਾ। ਖੁੱਲ ਰਵੇ ਅੱਗੇ ਜਾਈਏ, ਹੋਰ ਵੀ ਜਿਹੜੇ ਹੋਰ ਬੱਚਾ ਵਿਚਾਰੇ ਉਹ ਵੀ ਮੈਂ ਨਗਣ ਹਾਂਜੀ ਹਕੂਮਤ ਨੂੰ ਯਾਦ ਨੂੰ ਕਹਿਣਾ ਵੀ ਤੁਸੀਂ ਵੀ ਕਰੋ ਜੋਰ ਲਾਓ ਪੂਰਾ ਵੀ ਮਾੜੀ ਮੋਟੀ ਚੱਲ ਕਰੋ, ਖਬਰਾਂ ਕਿਦੋਂ ਦੇ ਵਿਛੜੇ ਹੋਏ ਸਭ ਤੋਂ ਪਹਿਲਾਂ ਦੇ ਹੁਣ ਬੱਚੇ ਆ ਮੇਰੇ ਹੀ ਆ, ਇਹਦੇ ਦੋ ਤਿੰਨ ਪੋਤੇ ਜਾਂਦੇ ਆ ਇੱਥੇ ਲੱਤਾਂ ਫੜ ਗਏ। ਸਾਹਿਬ ਤੁਸੀਂ ਵੀ ਜ਼ਰੂਰ ਥੋੜ੍ਹਾ ਜਿਹਾ ਦੋ ਆਪਣੇ ਵਿਊਜ਼ ਵੀ ਕਿਸ ਤਰ੍ਹਾਂ ਹੋਣ। ਦੇਖੋ ਡੱਲੂ ਸਾਹਿਬ, ਸਾਡੀਆਂ ਕੋਸ਼ਿਸ਼ਾਂ ਅਸਲ ਇਨਸਾਨੀ ਕੋਸ਼ਿਸ਼ਾਂ ਆਵਾਮੀ ਕੋਸ਼ਿਸ਼ਾਂ 'ਤੇ ਹੀ ਹੁੰਦੀਆਂ ਔਰ ਪਬਲਿਕ ਜੋ ਚਾਹੁੰਦੀ ਹੈ ਉਹ ਦਾਰੇ ਮੋੜ ਦਿੰਦੀ ਸਿਆਸਤਾਂ ਦੁਨੀਆ ਭਰ ਦੇ ਵਿੱਚ। ਅਸੀਂ ਦੇਖੀਏ ਕਿ ਜਿਹੜੀਆਂ ਸਿਆਸਤਾਂ ਨੂੰ ਇੱਕ ਟਾਈਮ ਮਖਸੂਸ ਟਾਈਮ 'ਤੇ ਆਪਣੀ ਮਨਵਾਉਂਦੀਆਂ, ਉਸ ਤੋਂ ਬਾਅਦ ਜਿਹੜੀ ਪਬਲਿਕ ਦੀ ਓਪੀਨੀਅਨ ਆਉਂਦੀ ਹੈ ਹਮੇਸ਼ਾ ਉਹੀ ਆ ਵੀ ਆਉਂਦੀ ਹੈ। ਸੋ ਇਸ ਵੇਲੇ ਜਿਵੇਂ ਤੁਸੀਂ ਕੋਸ਼ਿਸ਼ ਕਰ ਰਹੇ ਹੋ, ਸਾਰੇ ਦੋਸਤ ਪੰਜਾਬ ਪੰਜਾਬੀਅਤ ਦੇ ਵਾਸਤੇ ਲੱਗੇ ਹੋਏ ਨੇ, ਮੈਂ ਕਹਿੰਦਾ ਕਿ ਪੰਜਾਬੀਅਤ ਦਾ ਨਿਫਾਜ਼ ਜਿਹੜਾ ਹੈ ਇਸ ਖਿੱਤੇ ਵਾਸਤੇ ਇਸ ਪੰਜਾਬ ਵਾਸਤੇ ਉਹ ਬਲੈਸਿੰਗ ਸਾਬਿਤ ਹੋਏਗਾ। ਸੋ ਜਦੋਂ ਅਸੀਂ ਪੰਜਾਬੀ ਦੇ ਨਾਲ ਜੁੜ ਜਾਵਾਂਗੇ, ਆਪਣੇ ਕਲਚਰ ਨਾਲ ਜੁੜਾਂਗੇ, ਆਪਣੀ ਲੈਂਗੁਏਜ ਨਾਲ ਜੁੜਾਂਗੇ, ਇਹ ਸਾਂਝਾਂ ਜਿਹੜੀਆਂ ਟੁੱਟੀਆਂ ਸਨ ਇਹ ਹੋਰ ਗਹਿਰੀਆਂ ਹੋਣਗੀਆਂ। ਔਰ ਇੱਥੇ ਤਾਂ ਕਹਾਣੀਆਂ ਇਹਨਾਂ ਤੋਂ ਵੀ ਅੱਗੇ ਹਨ, ਭੈਣਾਂ ਬਾਈਆਂ ਵਾਲੀਆਂ ਕਹਾਣੀਆਂ ਹਨ, ਜਿਵੇਂ ਕਿ ਸਗੇ ਬਿਰਾਵਾਂ ਦੀ ਦਾਸਤਾਨ ਹੈ, ਟੁੱਟੀ ਦਾਸਤਾਨ ਹੈ। ਔਰ ਇੱਕ ਗੱਲ ਜਿਹੜੀ ਮੈਂ ਪਿਛਲੇ ਕੋਈ ਆਪਣੇ ਐਕਸਪੀਰੀਅੰਸ ਦੇ ਬਿਨਾਂ 'ਤੇ ਕਹਿੰਦਾ ਹਾਂ, ਮੈਂ ਪੂਰੀ ਪੰਜਾਬੀ ਕੌਮ ਦੀ ਮੈਂ ਜ਼ਿੰਮੇਵਾਰੀ ਲੈਂਦਾ ਹਾਂ ਕਿ ਇਸ ਸਾਈਡ ਦਾ ਜਿਹੜਾ ਪੰਜਾਬੀ ਬੈਠਾ ਜਾਂ ਉੱਧਰ ਬੈਠਾ, ਇਹਨਾਂ ਦੇ ਮਾਮਲਾਤ ਹੋਰ ਹਨ, ਇਹਨਾਂ ਦੇ ਮਾਮਲਾਤ ਟੁੱਟੇ ਹੋਏ ਮਾਮਲਾਤ, ਇਹਨਾਂ ਦੇ ਪੀੜਾ ਹੈ, ਇਹਨਾਂ ਦੇ ਤਰੀਜਾ ਹਨ। ਮਿਸਾਲ ਦੇ ਤੌਰ 'ਤੇ ਮੈਂ ਕਈ ਬਜ਼ੁਰਗਾਂ ਦੇ ਐਸੇ ਇੰਟਰਵਿਊ ਕੀਤੇ ਹਨ ਜਿਨ੍ਹਾਂ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਖਾਹਿਸ਼ ਇਹ ਹੈ ਕਿ ਮੈਂ ਆਪਣੇ ਬਾਪ ਦੀ ਕਬਰ ਜਾਂ ਆਪਣੀ ਮਾਂ ਦੀ ਕਬਰ ਮੈਂ ਜਾ ਕੇ ਦੇਖਾਂ। ਇੱਕ 105 ਸਾਲਾਂ ਬੰਦੇ ਦਾ ਇੰਟਰਵਿਊ ਦੇਖਾ ਤਾਂ ਉਹਦੇ ਉਹ ਰੋ ਕੇ ਕਹਿੰਦਾ ਹੈ ਕਿ ਮੇਰੀ ਸਾਰੀ ਜ਼ਿੰਦਗੀ ਦੀ ਇਹ ਖਾਹਿਸ਼ ਰਹੀ ਕਿ ਮੈਂ ਆਪਣੀ ਮਾਂ ਦੀ ਕਬਰ 'ਤੇ ਮੈਂ ਇੱਕ ਦਫ਼ਾ ਚਲਾ ਜਾਵਾਂ। ਦਬਬਲੀ ਦੇ ਕੋਲ ਉਹਨਾਂ ਦੀ ਮਾਂ ਦੀ ਕਬਰ ਹੈ, ਲੇਕਿਨ ਉਸ ਨੂੰ ਮੈਂ ਇਹ ਨਹੀਂ ਦੱਸ ਸਕਿਆ ਕਿ ਤੂੰ ਤਾਂ ਕਬਰ 'ਤੇ ਹੁਣ ਰਹੀ ਵੀ ਨਹੀਂ। ਸੋ ਸਾਡੇ ਮਸਲੇ ਤਾਂ ਪੰਜਾਬੀਆਂ ਦੇ ਤਾਂ ਹਨ ਇਹ, ਜਿਹੜੇ ਉੱਧਰ ਬੈਠੇ ਨੇ ਉਹਨਾਂ ਦੇ ਵੀ ਇਹੀ ਮਸਲੇ। ਸਾਡੇ ਮਸਲੇ ਤੁਹਾਡੀਆਂ ਸਿਆਸਤਾਂ ਵਾਲੇ ਨਹੀਂ ਹਨ, ਸਿਆਸਤਾਂ ਜਾਣੋ ਤੁਸੀਂ ਜਾਣੋ। ਪੰਜਾਬੀ ਅਤੇ ਦੋਨੋਂ ਮੁਲਕਾਂ ਦੇ ਵਿੱਚ ਜਿਹੜਾ ਅਮਨ ਦੀ ਇੱਕ ਤੁਸੀਂ ਕਹਿ ਲਓ ਕਿ ਪ੍ਰੋਸੈਸ ਹੈ, ਪੀਸ ਪ੍ਰੋਸੈਸ ਹੈ, ਉਸ ਨੂੰ ਮਜ਼ਬੂਤ ਕਰਨਗੇ। ਔਰ ਖੁਦਾਰਾ ਇਹੀ ਹੋਣਾ ਚਾਹੀਦਾ ਹੈ। ਬਹੁਤ ਹੋ ਗਿਆ ਪਿਛਲੇ 74-75 ਸਾਲਾਂ ਦੇ ਵਿੱਚ ਜੋ ਅਸਲੇ ਦਾ ਬਾਲਣ ਇੱਥੋਂ ਦੇ ਲੋਕਾਂ ਦੀਆਂ ਜਿਹੜੇ ਬਜਟ ਸੀ ਉਹ ਲਾਇਕ ਹੈ, ਇਹ ਸਿਆਸੀ ਗੱਲਾਂ ਇਹਨਾਂ ਅਸੀਂ ਨਹੀਂ ਕਰਨਾ ਚਾਹੁੰਦੇ। ਅਸੀਂ ਤਾਂ ਮਿਹਨਤ ਕਰਨਾ ਚਾਹੁੰਦੇ ਹਾਂ ਕਿ ਹੁਣ ਬਸ ਹੋ ਜਾਣੀ ਚਾਹੀਦੀ ਹੈ, ਹੁਣ ਨਰਮੀਆਂ ਹੋ ਜਾਣੀਆਂ ਚਾਹੀਦੀਆਂ ਹਨ। ਆਪਸੀ ਸਾਂਝ ਜਿਹੜੀ ਹੈ ਪੰਜਾਬੀਆਂ ਦੀ ਉਹ ਬਹੁਤ ਤੋੜ ਲਈ, ਇਹਨੂੰ ਇਹਦੀ ਨੇੜਤਾ ਜਿਹੜੀ ਉਹ ਵਧਾਉਣੀ ਚਾਹੀਦੀ ਔਰ ਇਹਦੇ ਨਾਲ ਦੋਨੋਂ ਮੁਲਕ ਖੁਸ਼ਹਾਲ ਹੋਣਗੇ। ਅੱਜ ਟ੍ਰੇਡ ਦੋਨੋਂ ਮੁਲਕਾਂ ਦੀ ਵੱਧ ਜਾਵੇ, ਜੋ ਪਾਕਿਸਤਾਨ ਦਾ ਇੱਥੇ ਹਾਲਾਤ ਹਨ ਟ੍ਰੇਡ ਦੇ ਜੋ ਉੱਧਰ ਹਨ, ਉੱਧਰ ਵੀ ਕੋਈ ਬਹੁਤ ਜ਼ਿਆਦਾ ਅੱਛੇ ਨਹੀਂ ਹਨ,
ਦੋਨੋਂ ਮੁਲਕ ਇੱਕੋ ਜਿਹੇ ਹਨ ਔਰ ਇਹਨਾਂ ਦੇ ਵਿੱਚ ਅਗਰ ਪੰਜਾਬੀ ਆਪਸੀ ਟ੍ਰੇਡ ਦੇ ਵਿੱਚ ਆ ਜਾਂਦੇ ਹਨ ਇੱਕ ਦੂਸਰੇ ਨਾਲ ਆਵਾਜਾਵੀ ਵੱਧ ਜਾਂਦੀ ਹੈ ਅਤੇ ਉਹਦੇ 'ਚ ਮੁਲਕਾਂ ਦਾ ਫਾਇਦਾ ਹੋਏਗਾ ਔਰ ਇਹ ਜੇ ਬਜ਼ੁਰਗਾਂ ਦਾ ਮਿਸਾਲ ਦੇ ਤੌਰ 'ਤੇ ਦੋ ਤਿੰਨ ਦਿਨ ਪਹਿਲੇ ਮੈਨੂੰ ਇੱਕ ਬਜ਼ੁਰਗ ਮਿਲੇ ਉਹ ਮੈਨੂੰ ਇੱਕ ਵੀਡੀਓ ਰਿਕਾਰਡ ਕਰਵਾ ਕੇ ਗਏ ਹਨ ਉਹ ਕਹਿੰਦੇ ਨੇ ਕਿ ਮੈਂ ਆਪਣਾ ਘਰ ਇੱਕ ਦਫ਼ਾ ਜਾਣਾ ਚਾਹੁੰਦਾ ਹਾਂ ਉਹਨਾਂ ਦੀ ਉਮਰ ਹੈ ਕੁ 77-78 ਸਾਲ ਉਹ ਕਹਿੰਦੇ ਛੋਟਾ ਜਿਹਾ ਸੀ ਮੈਂ ਜਦੋਂ ਉੱਥੋਂ ਆਇਆ ਤਾਂ ਸਾਰੀ ਜ਼ਿੰਦਗੀ ਮੈਂ ਉਹਨੂੰ ਹੀ ਉਡੀਕਦਾ ਰਹੀ ਹਾਂ ਸੋ ਸਾਡੇ ਮਸਲੇ ਤਾਂ ਇਹ ਹਨ ਸਾਡੇ ਤੁਹਾਡੀਆਂ ਸਿਆਸਤਾਂ ਮਸਲੇ ਨਹੀਂ ਹਨ ਸੋ ਇਹਨੂੰ ਇਹਦਾ ਕੋਈ ਸਲਿਊਸ਼ਨ ਪਰਮਾਨੈਂਟ ਲੱਭਣਾ ਚਾਹੀਦਾ ਹੈ ਕਿ 70 ਸਾਲ ਤੋਂ ਉੱਤਰ ਜਿਹੜਾ ਬੰਦਾ ਹੈ ਉਹਨੂੰ ਤਾਂ ਆਨ ਅਰਾਈਵਲ ਵੀਜ਼ਾ ਹੋਵੇ ਉਹ ਆਵੇ ਜਾਵੇ ਵੀ ਉਹ ਸਿਕਿਉਰਿਟੀ ਮਾਮਲਾ 'ਚ ਮੈਨੂੰ ਲੱਗਦਾ ਵੀ ਉਹ ਕੁਛ ਨਹੀਂ ਐਸਾ ਕਿਰਦਾਰ ਅਦਾ ਕਰਦਾ ਜਿਹੜੀ ਨੁਕਸਾਨ ਹੋਵੇ ਦੋਵਾਂ ਪਾਸੇ ਜੀ ਜੀ ਬਲਕਿ ਫਾਇਦਾ ਹੋਏਗਾ ਸਿਕਿਉਰਿਟੀ ਮਾਮਲਾ ਹੁਣ ਮਿਸਾਲ ਦੇ ਤੌਰ 'ਤੇ ਅਸੀਂ ਪਹਿਲੇ ਵੀ ਗੱਲ ਕਰ ਰਹੇ ਸੀ ਚਾਚਾ ਜੀ ਆਏ 2 ਮਹੀਨੇ ਆਏ ਪਾਕਿਸਤਾਨ ਦਾ ਕੀ ਨੁਕਸਾਨ ਕਰਕੇ ਚੱਲੇ ਇਹ ਕਰ ਹੀ ਨਹੀਂ ਸਕਦੇ ਚਾਹ ਕੇ ਵੀ ਨਹੀਂ ਕਰ ਸਕਦੇ ਚਾਚਾ ਜੀ ਜਾ ਰਹੇ ਨੇ ਸਦੀਕ ਸਾਹਿਬ ਜਾ ਰਹੇ ਨੇ ਤੇ ਕੀ ਕਰ ਸਕਦੇ ਨੇ ਸੋ ਅਗਰ ਮਤਲਬ ਨਾਸਰ ਭਾਈ ਹੈ ਉੱਧਰ ਹੈ ਇਹਨਾਂ 'ਤੇ ਤਾਂ ਤੁਸੀਂ ਸ਼ੱਕ ਨਹੀਂ ਕਰਨਾ ਚਾਹੀਦਾ ਕਿ ਜਿਨ੍ਹਾਂ ਨੇ ਆਪਣੀ ਲਾਈਫ ਦਿੱਤੀ ਪੂਰੀ ਪੰਜਾਬ ਪੰਜਾਬੀਆਂ ਅਤੇ ਰੇਸਾ ਮਨ ਪਸੰਦੀ ਨੂੰ ਕਿਸੇ 'ਤੇ ਵੀ ਸ਼ੱਕ ਨਹੀਂ ਮੈਂ ਪਹਿਲੇ ਵੀ ਜਿਵੇਂ ਕਿਹਾ ਕਿ ਕਿਸੇ ਪੰਜਾਬੀ 'ਤੇ ਤੁਸੀਂ ਸ਼ੱਕ ਨਾ ਕਰੋ ਪੰਜਾਬੀ ਕੁਛ ਨਹੀਂ ਖੋਏਗਾ ਇਹਨਾਂ ਦੋਨਾਂ ਮੁਲਕਾਂ ਤੋਂ ਉਹ ਦੇਵੇਗਾ ਔਰ ਇਸ ਚੀਜ਼ ਦਾ ਸਾਡੇ ਤੋਂ ਅੱਜ ਵੀ ਗਰੰਟੀ ਹੈ 10 ਸਾਲਾਂ ਬਾਅਦ ਵੀ ਤੁਸੀਂ ਇਹ ਸਾਬਿਤ ਨਹੀਂ ਕਰ ਪਾਓਗੇ ਕਿ ਪੰਜਾਬੀਆਂ ਨੇ ਇਹਨਾਂ ਦੋਨਾਂ ਮੁਲਕਾਂ ਨੂੰ ਕੋਈ ਤੋੜਿਆ ਹੈ ਬਲਕਿ ਅਸੀਂ ਜੋੜਨ ਦੀ ਕੋਸ਼ਿਸ਼ ਹੈ ਔਰ ਇਹ ਜੁੜਨਗੇ ਔਰ ਉਹ ਇੰਝ ਹੀ ਹੈ ਕਿ ਆਵਾਜਾਵੀ ਵਧੇ ਆਪਸੀ ਸਾਂਝ ਆਪਸੀ ਪਿਆਰ ਵਧੇ ਉਹਦੇ ਨਾਲ ਦੋਨੋਂ ਮੁਲਕਾਂ ਦੀ ਖੁਸ਼ਹਾਲੀ ਵਧੇਗੀ ਔਰ ਦੁਨੀਆਂ ਦੇ ਵਿੱਚ ਕੋਈ ਇਨਸਾਨਾਂ ਦਾ ਖਿੱਤਾ ਤਸੱਵਰ ਹੋਵੇਗਾ ਕਿ ਯਾਰ ਉੱਥੇ ਵੀ ਇਨਸਾਨ ਜੀਂਦੇ ਹਨ ਜਿਹੜੇ ਇਨਸਾਨਾਂ ਤਰ੍ਹਾਂ ਰਹਿਣਾ ਜਾਣਦੇ ਹਨ ਔਰ ਅਗਰ ਕੋਈ ਐਸੇ ਕਰੈਕਟਰ ਹਨ ਜਿਹੜੇ ਉਹਨਾਂ ਦੇ ਦਰਮਿਆਨ ਉਹਨਾਂ ਡਿਸਟਰਬ ਕਰਦੇ ਹਨ ਅਤੇ ਉਹਨਾਂ ਦੀ ਉਹ ਨਿਧੀਆ ਕਰਕੇ ਅਤੇ ਉਹਨਾਂ ਨੇ ਸਾਬਿਤ ਕਰ ਦਿੱਤਾ ਹੈ ਕਿ ਅਸੀਂ ਬਹੁਤ ਅੱਛੇ ਇਨਸਾਨ ਹਾਂ ਪੀਸਫੁਲ ਇਨਸਾਨ ਬਹੁਤ ਸ਼ੁਕਰੀਆ ਜੀ ਭੱਟ ਸਾਹਿਬ ਬਹੁਤ ਸ਼ੁਕਰੀਆ ਤੁਹਾਡਾ ਗੱਲਬਾਤ ਤੁਸੀਂ ਸੁਣੀ ਹੋਪਫੁਲੀ ਚਲੋ ਅਸੀਂ ਬਾਬਾ ਜੀ ਨਾਲ ਗੱਲ ਕਰਨਾ ਬਾਬਾ ਨਜ਼ਮੀ ਜੀ ਨਾਲ ਵੀ ਹਿੰਮਤ ਕਰਨ ਦੇ ਵਿੱਚ ਭੱਟ ਸਾਹਿਬ ਕੋਈ ਹਰਜ ਨਹੀਂ ਹੈ ਵੀ ਸਾਡੀ ਇਹ ਨਿੱਕੀ ਨਿੱਕੀ ਗੱਲ ਵੀ ਹੋ ਸਕਦਾ ਇੱਕ ਦਿਨ ਨੂੰ ਅੱਜ ਨਹੀਂ 10 ਸਾਲਾਂ ਨੂੰ ਵੱਡੀ ਹੋ ਗਈ ਸੋਰੀ ਤੁਸੀਂ ਕੋਸ਼ਿਸ਼ ਕੀਤੀ ਨਾ ਤੁਹਾਡੀ ਕੋਸ਼ਿਸ਼ ਤੇ ਇਹ ਸਾਰਾ ਕੁਝ ਹੋ ਗਿਆ ਤੁਸੀਂ ਕੋਸ਼ਿਸ਼ ਨਾ ਕਰਦੇ ਕਿ ਨਹੀਂ ਯਾਰ ਇਹ ਨਹੀਂ ਹੋ ਸਕਦਾ ਫਿਰ ਤਾਂ ਨਹੀਂ ਹੋਣਾ ਸੀ